हाँ जी दोस्तों, सारिया का एक बार फिर तो स्वागत है जी साढ़े यूट्यूब चैनल के उत्ते। तो सारे मेरे वालों सत श्री अकाल। तो बहुत टाइम हो गया है, अभी कोई वीडियो नहीं पाई अपने चैनल पर, काफ़ी टाइम हो गया, एक महीना ही हो गया है। तो अच्छ आप लगे से कर अपने ट्रैक्टर की सर्विस, लॉकडाउन चलता पाया तो इसलिए आप हूँ घर ही सर्विस करा ट्रैक्टर की। पहला भी कई बार आप घर ही सर्विस कर ली थी, तो अज भी आप करा सर्विस, तो ना बनावे वीडियो देखते हैं कि करते हैं सारा आप वीडियो के बनावे जो जो भी करा। तो वीडियो में पूरा जरूर देखियो। तो जेडे मेरे दोस्त चैनल पर नवे आए आ चैनल में सबसक्राइब जरूर कर लियो, तो लाइक जरूर करो जी वीडियो में। हाँ जी, तो यह हैगा जी अपना सर्विस करने आप जो समान लिया, पहला तो आ हैगा जी कैस्ट्रोल वाले का जोड़ा मोगलैल CRB+, तो 7.5 लीटर की पैकिंग आती है जो कि अपने ट्रैक्टर लिए बिल्कुल सही आ। ट्रैक्टर के 6 लीटर अपना मोगलैल पै जाता है साढ़े, तो बाकी एयर क्लीनर भी पै जाता है, थोड़ा मोगलैल वजूगा ये। तो आएगा जी ये फिल्टर, फिल्टर की भी पैकिंग इस बार नवी आई है। पहला फिल्टर आते नहीं तो माइको दे, तो हूँ फार्म ट्रैक वाले के आने लग पे आ। ये भी आप दिखाने की आगा जी अपना फिल्टर जो फार्म ट्रैक वाल का इंजन ऑयल फिल्टर मोगलैल फिल्टर। इस तो बाद हैगा जी आह डीजल फिल्टर। सर्विस करन लगे आप सब तो पहला कढ़ा आप ट्रैक्टर का मोगलैल। आ देखो हूँ अपने कोल पिछले साल की भी बाल्टी पई आ, पुरानी बाल्टी मोगलैल की सेम कैस्ट्रोल CRB+। ये आप हूँ पुराना मोगलैल कढ़ लाँगे, तो कढ़ते हैं जी हूँ आप मोगलैल ट्रैक्टर का सब तो पहला। झोने का सीजन जो स्टार्ट होने वाला है हूँ, तो खेत खूत वाहने तो आप पहला सर्विस कर ली आई क्या। तेल काफ़ी काला हो गया। हाँ जी, थोड़ा थोड़ा मोगला निकल दिया आ, तो यू चाहिए आ कि भी आप कोई अद्धा क घंटा मोगला निकल दीए, क्योंकि सारा वधिया तरह मोगलैल विचों निकल जाता पुराना जोड़ा। तो हूँ आप खोलेंगे इंजन ऑयल का जोड़ा मोगलैल फिल्टर। मोगलैल फिल्टर काफ़ी टायर्ड हो जाता है चल के, जो गर्म गुरम हो के रौड़ा रुड़ा खुल जा, पर हम खुल गया आ। ये ट्रैक्टर हैगा जी फार्म ट्रैक 55, इनू आप मॉडिफाई करवाया, तो पावर स्टेयरिंग भी करवाया आ इन मोरला हिस्सा जो फार्म ट्रैक 60 का ला के, डबल पंप लाया हुआ जिदा नवे ट्रैक्टर लगता है, छोटा हैंडल लाया हुआ। ये बारे भी आप एक वीडियो बनावे, पहला बनाई हुई है चैनल पर पई है वीडियो, वो भी देख सकते हैं तुम पावर स्टेयरिंग की। मोगलैल फिल्टर खोल लिया जी। सब तो पहला तो आप करांगे ट्रैक्टर का तेल बंद, डीजल फिल्टर खोलने तो पहला तेल बंद करके, तो उस तो बाद फिर आप थले को रख लें बाटा। मैं बाटा लैके आना भी आ पे आया, तो ये आप सीधा लिजा के रख देना है डीजल फिल्टर के थले, जो डीजल डुले वो बिच ही डुले। हूँ आप खोलते हैं जी डीजल फिल्टर। लॉकडाउन चलते करके कई जगह दुकाना नहीं भी खोल दिया, तो आप घर भी सर्विस कर सकते हैं। जोड़े अपने वीर घर सर्विस करते उन्होंने तो सारा पता ही है, पर कई है जी जिन्होंने नवे ट्रैक्टर ले नवे नवे खेती करनी शुरू की, तो ट्रैक्टर बारे ज़्यादा नहीं पता हों, तो उन्होंने भी एक हैल्पफुल वीडियो आप हम डीजल फिल्टर जोड़े आ कढ़ ले, तो जोड़ा तेल से थले डुलन तो बच गया अपना बाटे के ही कढ़ लिया, ये आप जो कोई समान धोन वाला तो धो लाँगे। हाँ जी, डीजल फिल्टर पाने तो पहला आप कुप्पी जी होंगी इतने एक पंप के नाल लगी, ये भी साफ करा, ये भी साफ करनी बहुत जरूरी है। कई बार ये ही कचरा फसया हों, ट्रैक्टर सही नहीं चलता अपना, तेल प्रोपर नहीं जाता इंजन, तो सब तो पहला आप इनू साफ करा फिल्टर पाने तो पहला। इस इदा ये थले एक नट जहा लगा,
ਫਿਰ ਨਟ ਨੂੰ ਤੁਸੀਂ ਪਲਾਸ ਨਾਲ ਖੋਲ ਸਕਦੇ ਹਾਂ। ਖੋਲ ਕੇ ਇਹਦੇ ਵਿੱਚੋਂ ਜਿੱਦਾਂ ਕੁੱਪੀ ਨਿਕਲ ਜਾਂਦੀ ਆ, ਦੇਖੋ ਇਹਦੇ ਵਿੱਚੋਂ ਕਿੰਨਾ ਕਚਰਾ ਨਿਕਲਿਆ। ਬਾਕੀ ਕੁੱਪੀ ਸਾਫ਼ ਆ, ਫਿਲਟਰ ਵੀ ਸਾਫ਼ ਹੀ ਆ, ਅਤੇ ਇਸ ਫਿਲਟਰ ਨੂੰ ਆਪਾਂ ਜੇ ਜ਼ਿਆਦਾ ਕਚਰਾ ਆ ਖੋਲ੍ਹ ਕੇ ਵੀ ਸਾਫ਼ ਕਰ ਸਕਦੇ ਹਾਂ, ਖੁੱਲ੍ਹ ਜਾਂਦਾ ਆ ਫਿਲਟਰ ਨਿੱਕਾ ਜਿਹਾ। ਚੇਂਜ ਕਰਨ ਦੀ ਲੋੜ ਨਹੀਂ, ਇਹਨੂੰ ਇੱਦਾਂ ਹੀ ਧੋ ਕੇ ਤੁਸੀਂ ਫਿਰ ਤੋਂ ਯੂਜ਼ ਕਰ ਸਕਦੇ ਹਾਂ। ਅਤੇ ਹੁਣ ਆਪਾਂ ਇਹਨੂੰ ਦੁਬਾਰਾ ਫਿੱਟ ਕਰ ਦਿੰਦੇ ਹਾਂ ਜਿੱਥੋਂ ਖੋਲ੍ਹਿਆ ਹੈਗਾ। ਇਹਨੂੰ ਇੱਦਾਂ ਹੀ ਸਪਰਿੰਗ ਵਾਲਾ ਪਾਸਾ ਥੱਲੇ ਰੱਖ ਕੇ ਅਤੇ ਵਿੱਚ ਲਗਾ ਦੇਣਾ ਆ, ਵਿੱਚ ਲਗਾ ਕੇ ਅਤੇ ਥੱਲਿਓਂ ਸਟੈਂਡ ਉਹਦੇ ਉੱਤੇ ਫਿੱਟ ਕਰਕੇ ਬਿਲਕੁਲ ਆਪਣੇ ਤਰੀਕੇ ਨਾਲ ਅਤੇ ਫਿੱਟ ਕਰਕੇ ਅਤੇ ਥੱਲਿਓਂ ਆਪਾਂ ਨਟ ਨੂੰ ਟਾਈਟ ਕਰ ਦਾਂਗੇ। ਇਹ ਦੇਖ ਲੈਣਾ ਹੈ ਕਿ ਜਿਹੜੀ ਕੁੱਪੀ ਹੈ ਸਾਡੀ ਪੂਰੀ ਜੈਨ 'ਤੇ ਬੈਠ ਜਾਵੇ। ਅਤੇ ਇੱਕ ਗੱਲ ਹੋਰ, ਇਹਦੇ ਵਿੱਚ ਜਿਹੜੇ ਡੀਜ਼ਲ ਫਿਲਟਰ, ਇਹਨਾਂ ਦੇ ਵਿੱਚ ਨਾਲ ਸਾਨੂੰ ਰਬੜਾਂ ਮਿਲਦੀਆਂ ਦੋ, ਆਹ ਵਾਲੀਆਂ। ਇਹ ਵੀ ਅਸੀਂ ਚੇਂਜ ਜ਼ਰੂਰ ਕਰਨੀਆਂ ਆ, ਪੁਰਾਣੀਆਂ ਰਬੜਾਂ ਜਿਹੜੀਆਂ ਕੱਢ ਦੇਣੀਆਂ ਆ। ਪੇਚਕਸ ਨਾਲ ਤੁਸੀਂ ਥੱਲਿਓਂ ਕੱਢ ਸਕਦੇ ਹਾਂ, ਪੇਚਕਸ ਨਾਲ ਕੱਢ ਲੈਣੀਆਂ ਆਪਾਂ ਵੀ ਰਬੜਾਂ। ਆਹ ਨਿਕਲ ਗਈ ਆ ਜੀ ਰਬੜ, ਅਤੇ ਇਹਦੀ ਜਗ੍ਹਾ ਹੁਣ ਆਪਾਂ ਜਿਹੜੀ ਆਹ ਵਾਲੀ ਜਿਹੜੀ ਆ ਨਵੀਂ ਰਬੜ ਇਹ ਪਾ ਲੈਣੀ। ਦੋਨੀ ਸਾਈਡ ਤੋਂ ਦੋਨੀ ਰਬੜਾਂ ਕੱਢ ਕੇ ਅਤੇ ਇਹਦੀ ਜਗ੍ਹਾ ਵਾਲੀਆਂ ਨਵੀਆਂ ਰਬੜਾਂ ਜਿਹੜੀਆਂ ਹੈਗੀਆਂ ਆ ਬਿਲਕੁਲ ਉਸੇ ਤਰ੍ਹਾਂ ਰਿੰਗ ਦੇ ਵਿੱਚ ਫਿੱਟ ਕਰ ਦਿੱਤੀਆਂ। ਜਿਹੜੇ ਆਪਣੇ ਡੀਜ਼ਲ ਫਿਲਟਰ ਆ ਜਿਹੜੇ ਕੱਸਣੇ ਆ, ਉਹਨਾਂ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਮੋਗਲ ਵੀ ਪਾਵਾਂਗੇ ਤਾਂ ਕਿ ਇੰਜਣ ਦੇ ਵਿੱਚ ਜਿਹੜਾ ਸਿੱਧਾ ਮੋਗਲ ਚੱਲ ਜਾਵੇ ਉਹ ਵਧੀਆ ਹੁੰਦਾ। ਹੁਣ ਆਪਾਂ ਬਾਲਟੀ ਖੋਲ੍ਹਣੇ ਤਾਂ ਪਹਿਲਾਂ ਆਪਾਂ ਡੀਜ਼ਲ ਫਿਲਟਰ ਜਿਹੜੇ ਹੈਗੇ ਉਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਮੋਗਲ ਪਾ ਦਾਂਗੇ। ਨਵਾਂ ਮੋਗਲ ਜਿਹੜਾ ਆ ਥੋੜ੍ਹਾ ਜਿਹਾ ਪਾ ਦੇਣਾ ਚਾਹੀਦਾ, ਕੋਈ 50 ਕੁ ਗ੍ਰਾਮ ਇਕੱਲੇ ਇਕੱਲੇ 'ਚ, ਜਿਹ 'ਚ ਵੀ ਪਾ ਲੈਣਾ ਜਿਹੜਾ ਗੱਤੇ ਵਾਲਾ ਫਿਲਟਰ ਆ ਉਹ 'ਚ ਵੀ ਪਾ ਦੇਣ ਲੱਗੀ ਆ। ਇੱਕ ਤਾਂ ਇੰਨਾ ਵਧੀਆ ਹੋ ਜਾਂਦਾ ਇੰਜਨ ਦੇ ਵਿੱਚ ਵੀ ਮੋਗਲ ਜਿਹੜਾ ਚੱਲ ਜਾਂਦਾ ਆ। ਹਾਂਜੀ, ਅਤੇ ਆਹ ਦੋਨੇ ਆਪਾਂ ਫਿਲਟਰ ਜਿਹੜੇ ਆ ਇੱਥੇ ਕੱਸ ਦਿੱਤੇ, ਇਹਨਾਂ ਨੂੰ ਪੂਰਾ ਟਾਈਟ ਨਹੀਂ ਕਰਨਾ ਪਹਿਲਾਂ ਆਪਾਂ, ਅਤੇ ਉਹ ਤਾਂ ਨਹੀਂ ਟਾਈਟ ਕਰਨਾ, ਪਹਿਲਾਂ ਆਪਾਂ ਛੱਡਾਂਗੇ ਇੱਧਰੋਂ ਤੇਲ, ਤੇਲ ਛੱਡ ਦੇਣਾ ਆ ਇਸ ਤਰ੍ਹਾਂ, ਤੇਲ ਖੋਲ੍ਹ ਕੇ ਅਤੇ ਹੁਣ ਆਪਾਂ ਇੱਥੋਂ ਮਾਰਾਂਗੇ ਪੰਪ। ਪੰਪ ਮਾਰਨਾ ਕੀ ਹੋਊਗਾ ਕਿ ਤੇਲ ਜਿਹੜਾ ਸਾਡੇ ਫਿਲਟਰਾਂ ਦੇ ਵਿੱਚ ਆ ਜੂਗਾ। ਪਹਿਲਾਂ ਆਪਾਂ ਕੀ ਕਰਨਾ ਹੈਗਾ ਜੀ, ਜਿਹੜੇ ਆਪਣੇ ਆਪ ਫਿਲਟਰ ਆ ਇਹਨਾਂ ਨੂੰ ਭਰਨਾ ਆ ਤਾਂ ਕਿ ਜਿਹੜੀ ਹਵਾ ਆ ਉਹ ਸਾਰੀ ਨਿਕਲ ਜਾਵੇ। ਤੁਹਾਨੂੰ ਦਿਖਾਉਂਦੇ ਹਾਂ ਜਿੱਦਾਂ ਹੀ ਫਿਲਟਰ ਭਰਦਾ ਆ, ਜਦੋਂ ਇੱਕ ਫਿਲਟਰ ਭਰ ਜੂਗਾ ਫਿਰ ਉਹਨੂੰ ਆਪਾਂ ਟਾਈਟ ਕਰ ਦੇਣਾ ਆ, ਉਸ ਤੋਂ ਬਾਅਦ ਆਪਾਂ ਇੱਦਾਂ ਹੀ ਦੂਜਾ ਫਿਲਟਰ ਭਰ ਆਪਾਂ ਹੁਣ ਫਿਲਟਰ ਦੇਣਾ ਕੱਸ ਪਹਿਲਾਂ, ਇਸੇ ਤਰ੍ਹਾਂ ਹੀ ਦੂਜੇ ਫਿਲਟਰ ਦੀ ਜਿਹੜੀ ਆ ਹਵਾ ਇਸੇ ਤਰ੍ਹਾਂ ਹੀ ਕੱਢ ਲੈਣੀ। ਹਾਂਜੀ, ਫਿਰ ਫਿਲਟਰ ਆਪਾਂ ਦਿੱਤੇ ਆ ਕੱਸ ਦੋਨੇ, ਅਤੇ ਹੁਣ ਆਪਾਂ ਇਹਨਾਂ ਨੂੰ ਬਿਲਕੁਲ ਸਾਫ਼ ਕਰਾਂਗੇ ਫਿਲਟਰਾਂ ਨੂੰ, ਕਿਉਂਕਿ ਬਾਹਰ ਡੀਜ਼ਲ ਲੱਗਾ ਹੋਇਆ ਆ, ਅਤੇ ਬਿਲਕੁਲ ਸਾਫ਼ ਕਰਕੇ ਫਿਰ ਆਪਾਂ ਮਾਰਾਂਗੇ ਇਹਨਾਂ ਨੂੰ ਪੰਪ, ਅਤੇ ਫਿਰ ਚੈੱਕ ਕਰਾਂਗੇ ਇਹਦੀ ਲੀਕੇਜ। ਜੇ ਕਿਤੇ ਲੀਕੇਜ ਹੋਵੇ ਤਾਂ ਕਈ ਵਾਰੀ ਹੁੰਦਾ ਕੋਈ ਸੈੱਟ ਨਹੀਂ ਬੈਠਾ ਜਾਂ ਨਟ ਢਿੱਲਾ, ਉਹ ਆਪਾਂ ਦੁਬਾਰਾ ਉਹਨੂੰ ਚੈੱਕ ਜ਼ਰੂਰ ਕਰ ਲੈਣਾ ਆ। ਹਾਂਜੀ, ਅਤੇ ਬਾਕੀ ਜਿਹੜਾ ਇਹਦੀ ਪਾਵਰ ਸਟੇਅਰਿੰਗ ਦੀ ਸਰਵਿਸ ਆ ਉਹ ਆਪਾਂ ਜਿਹੜਾ ਇਹਦਾ ਮੋਗਲ ਚੇਂਜ ਕਰਤਾ ਸੀ ਥੋੜ੍ਹੇ ਟਾਈਮ ਪਹਿਲਾਂ ਹੀ, ਥੋੜ੍ਹਾ ਜਿਹਾ ਉਹਦੇ ਖੇਤ ਵਾਹੇ ਆ ਅਤੇ ਅਸੀਂ ਇਹਦਾ ਮੋਗਲ ਚੇਂਜ ਕਰਕੇ ਹੀ ਵਾਹੇ ਸੀਗੇ। ਇਹ ਵੀ ਤੁਸੀਂ ਚੇਂਜ ਕਰ ਸਕਦੇ ਹਾਂ ਜਦੋਂ ਆਪਾਂ ਅਗਲੀ ਵਾਰੀ ਕਰਾਂਗੇ ਚੇਂਜ, ਅਤੇ ਮੈਂ ਉਹਦੀ ਵੀ ਵੀਡੀਓ ਬਣਾ ਦੂੰਗਾ। ਬਾਕੀ ਇਹਨੂੰ ਆਪਾਂ ਇੱਥੋਂ ਨਾਲੀ ਤੋਂ ਆਪਾਂ ਖੋਲ੍ਹ ਕੇ ਇਹਦਾ ਮੋਗਲ ਕੱਢ ਸਕਦੇ ਹਾਂ, ਅਤੇ ਫਿਰ ਦੁਬਾਰਾ ਕੱਸ ਕੇ ਇੱਥੋਂ ਅਸੀਂ ਮੋਗਲ ਇਹਦਾ ਪਾ ਦੇਣਾ ਆ। ਬਸ ਕੋਈ ਬਹੁਤਾ ਕੰਮ ਨਹੀਂ ਇਹਦਾ ਸਰਵਿਸ ਕਰਨ ਦਾ। ਅਤੇ ਹੁਣ ਆਪਾਂ ਲਗਾਉਂਦੇ ਹਾਂ ਜੀ ਇੰਜਨ ਨੂੰ ਮੋਗਲ ਫਿਲਟਰ ਕੱਸਣ ਤੋਂ ਪਹਿਲਾਂ ਆਪਾਂ ਜਿਹੜਾ ਇੱਥੇ ਰਬੜ ਰਿੰਗ ਆ ਇਹਨੂੰ ਆਪਾਂ ਥੋੜ੍ਹਾ ਜਿਹਾ ਨਵਾਂ ਮੋਗਲਾ ਲਾ ਲੈਣਾ ਜ਼ਰੂਰ, ਅਤੇ ਹੁਣ ਆਪਾਂ ਕੱਸਾਂਗੇ ਜੀ ਫਿਲਟਰ ਨੂੰ ਇਸ ਤਰ੍ਹਾਂ। ਇੱਥੇ ਆਪਾਂ ਕੱਸ ਲੈਣਾ ਆ, ਕਸਾਈ ਇਹਦੀ ਆਪਾਂ ਜਿੰਨੀ ਕੁ ਹੱਥ ਨਾਲ ਪੂਰਾ ਟਾਈਟ ਹੁੰਦਾ ਆ ਕਰ ਦੇਣੀ ਆ, ਅਤੇ ਬਾਅਦ 'ਚੋਂ ਜੇ ਲੀਕੇਜ ਹੁੰਦੀ ਦਿਖੇ ਤਾਂ ਥੋੜ੍ਹੀ ਜਿਹੀ ਕਸਾਈ ਹੋਰ ਕਰਨੀ, ਜ਼ਿਆਦਾ ਕਸਾਈ ਕਰਨ ਦੀ ਲੋੜ ਨਹੀਂ। ਹਾਂਜੀ, ਅਤੇ ਹੁਣ ਡੀਜ਼ਲ ਫਿਲਟਰ ਵੀ ਆਪਾਂ ਚੇਂਜ ਕਰ ਲਏ ਆ, ਡੀਜ਼ਲ ਫਿਲਟਰ ਚੇਂਜ ਕਰਕੇ ਅਤੇ ਮੋਗਲ ਫਿਲਟਰ ਕੱਸਦਾ ਆ। ਡੀਜ਼ਲ ਫਿਲਟਰ ਚੇਂਜ ਕਰਦੇ ਕਰਦੇ ਸਾਡਾ ਜਿਹੜਾ ਆ ਪੁਰਾਣਾ ਮੋਗਲ ਜੋ ਕਿ ਇੰਜਨ ਦੇ ਵਿੱਚੋਂ ਉਹ ਵੀ ਨਿਕਲਣਾ ਬੰਦ ਹੋ ਗਿਆ ਆ, ਸਾਰਾ ਮੋਗਲ ਜਿਹੜਾ ਆ ਨਿਕਲ ਚੁੱਕਾ ਆ। ਅਤੇ ਹੁਣ ਆਪਾਂ ਕੱਸਾਂਗੇ ਨਟ, ਫਿਰ ਪਾਵਾਂਗੇ ਇੰਜਨ ਦੇ ਵਿੱਚ ਨਵਾਂ ਮੋਗਲ। ਨਟ ਕੱਸਦਾ ਹੈਗਾ ਅਤੇ ਮੋਗਲ ਲੱਗੇ ਪਾਉਣ, ਮੋਗਲ ਪਾਉਣ ਲਈ ਆਪਾਂ ਗੱਤੇ ਦਾ ਕੱਟਿਆ ਹੋਇਆ ਆ ਪੀਕ ਜੀ ਟਾਈਪ ਦਾ, ਇਹਦੇ ਨਾਲ ਜਿੱਦਾਂ ਮੂੰਹ ਦੇ ਨਾਲ ਨਹੀਂ ਲੱਗਦੀ ਸਾਡੀ ਬਾਲਟੀ, ਅਤੇ ਆਪਾਂ ਇਹ ਕੱਟ ਕੇ ਇਹਦੇ ਨਾਲ ਆਪਾਂ ਮੋਗਲ ਪਾ ਸਕਦੇ ਹਾਂ। ਕਈ ਸਾਡੇ ਭਰਾਵਾਂ ਨੂੰ ਪਤਾ ਹੋਣਾ
ਅਤੇ ਜੇ ਕਿਸੇ ਨੂੰ ਨਹੀਂ ਵੀ ਪਤਾ ਤਾਂ ਉਹ ਇੱਦਾਂ ਬਣਾ ਸਕਦਾ ਆ। ਹਾਂਜੀ, ਅਤੇ ਮੁਗਲ ਵਾਲਾ ਪਾਤਾ ਆ, ਸਰਵਿਸ ਗਈ ਆ ਉਹ। ਅਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਬੰਦ ਕਰ ਦਈਏ ਸ਼ਟਰ ਜਿਹਾ, ਅਤੇ ਆਪਾਂ ਇਹਨੂੰ ਕਰਾਂਗੇ ਸਟਾਰਟ। ਜੇ ਸਰਵਿਸ ਗਈ ਆ ਉਹ, ਅਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਸਟਾਰਟ ਕਰਕੇ ਦੇਖਦੇ ਹਾਂ। ਇਹ ਆ ਜੀ ਪਾਵਰ ਸਟੇਅਰਿੰਗ ਕਰਵਾਇਆ ਹੈਗਾ ਆਪਾਂ ਜਿਹੜਾ। ਇਹਦੀ ਵੀ ਜੇ ਤੁਸੀਂ ਕਹੋ ਤਾਂ ਆਪਾਂ ਇੱਕ ਨਵੀਂ ਵੀਡੀਓ ਬਣਾ ਦਾਂਗੇ। ਟਰੈਕਟਰ ਦੀ ਸਰਵਿਸ ਗਈ ਆ ਹੋਰ, ਅਤੇ ਇਹ ਸੀਗੀ ਅੱਜ ਦੀ ਸਾਡੀ ਵੀਡੀਓ। ਅਤੇ ਆਪਾਂ ਹੁਣ ਹੋਰ ਵੀ ਨਵੀਆਂ ਵੀਡੀਓ ਬਣਾਵਾਂਗੇ, ਬਾਹਰ ਘੁੰਮਣ ਜਾ ਨਹੀਂ ਸਕਦੇ ਕਿਉਂਕਿ ਲੋਕਡਾਊਨ ਲੱਗਾ ਹੋਇਆ ਆ। ਅਤੇ ਜਦੋਂ ਵੀ ਕਿਤੇ ਮਾੜਾ ਮੋਟਾ ਜਾਵਾਂਗੇ ਤਾਂ ਆਪਾਂ ਉਹਦੀ ਵੀ ਵੀਡੀਓ ਜ਼ਰੂਰ ਬਣਾਵਾਂਗੇ। ਅਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਨਾਲ ਸ਼ੇਅਰ, ਅਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਇੱਦਾਂ ਹੀ ਆਪਾਂ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਹੁਣ ਆਪਾਂ ਨੈਕਸਟ ਬਲੌਗ ਵਿੱਚ।